من الشیطان الرجیم بسم اللہ الرحمن الرحیم السلام علیکم ناظرین تسی ویکھ رہے ہو بشارت علی ٹی وی اور میں تہاڈا میزبان بشارت علی ناظرین اج دوستاں لئی کمال دا برانڈ کمال دا ہیرا تے کمال دی ماشاءاللہ گاں دی ویڈیو لے کے حاضر ہویاں ناظرین سب تو پہلے گاں دے قد دے متعلق میں دوستاں نوں دس لینا کہ قد گاں کول माशाला बंदा जिहड़ा नाल जिहड़ा वड्डे कद वाला बंदा है ना जिन्हों बंदा समझदा कि इहदा कद चंगा उहनू नाल लिया के इत्थे साडे कोई भाई ठल लवे इनशाला मायूस नहीं होवेगा खुद कहेगा कि जिहड़ियां गल्लां कीतियां ने दोस्तां ने वह बिल्कुल जेनुइन ते पाएदार ने। दूसरी गल ए कि जानवर की जिवें लांब है जिवें कद है उन्नी ही माशाला इहदे कोल लांब है और गां माशाला बिल्कुल थोड़ी देर हुई है सूई नूं ते गां कोल हवाना लैके नहीं चुकिया जा रहा। सुबह फस्ट टाइम भाई सखावतुरी कहिंदे ने कि मैं चोईए गां गां कोलों बहन उठण नहीं सी हुंदा ते चोण तो बाद जिहड़ा वो दो घंटे या तिना बाद गां सू पई है। गां पहले भी दो चार दिन जिहड़ा ना तंग हुंदी सी रात नूं अंदर बन्नण तों ते दो तीन दिन पहले ही इहदी चुआई शुरू कर दित्ती सी के थोड़ा बहुत जिहड़ा बौला विचों कढ लैंदे सी क्योंकि गां हुंदी सी तंग। सखावत इंज नूं टोर दरवाजे वल होर गां माशाल उत्तू चौड़ी भी उवें ते कद जिहड़ा वह ते एक दसण पुछण वाली गल ही नहीं क्योंकि दोस्तां नूं कैमरे दे विच वाजा नज़र आ रहा है। और एक गल होर नाजरीन के कैमरे दे विच यकीन मन्नो कि जानवर जिहड़ा थोड़ा हवाना घट नज़र आ रहा जदों साडा कोई दोस्त उत्ते आ जाएगा गां उत्ते आके तकेगा वो आपे ही कहेगा कि वीडियो दे विच जानवर बिल्कुल अद्धा नज़र आंदा सी ते इत्थे आके जानवर वड्डा और थल्लों भी उवें ही वड्डा। तुन्नी भी क्रॉस कीती खड़ा जी हवाना उधरों सू तक जांदा पिया वेखी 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 वापस लिया अंदरों कढ लिया माशाला जी। और जिहड़ा गां नूं अल्लाह ताला ने थन लाया होया है गां दूसरा सुबह सूईए गां इत्थों चौड़ी वेखो किन्नी माशाला और गां नूं जिहड़ा थन लग्या हज़ारां बल्कि लखां जानवरां दे विच्चों इह वाला थन कोई एक अद्धे नूं लगदा टोर टोर और बिरलां इंज ने पूरी गिठ गिठ दियां टोरिल चल टोरिल ले ले दो गिठा हवाना जिहड़ा वो बार बस थोड़ा जिन्ना जी दे वच्छा दिता गां ने एहला वच्छा अगर हुंदी वच्छी तो भाई सखावत कहिंदा है कि मैं लख तो डेढ़ लख जिहड़ा ना उहदा रखण दा गाहक सी एवें हाँ हर कोई बिल्कुल है जी गां दी नाज़रीन जैनमैन कोनी सिर तों चेक कर लेना और जमा हाँ ला दे भावें होना ला दे मोहरी ला दे माशाला जी वाकई एक हीरा जिन्हों कहिंदे ने ब्रांड जिन्हों कहिंदे ने नाज़रीन वो वाला है हीरा वो वाला है जानवर है। बाकी इंशाल्लाह दुध जिहड़ा है ये बाकी आपां भाई सखावत तों ही पुछांगे मेरा जिहड़ा ज़ेहन काम करदा हो सकदा इंशाल्लाह जे 60 लीटर नूं गां पहुँचे ते क्योंकि एक तीन चवाइयां होण एक चवाई 18-20 लीटर गां नूं एडी गां नूं कुछ नहीं कहिंदा और इन्ना माशाल्लाह गां कोल लिबास है बच्चा भी वड्डा सारा दित्ता है जी जिवें माशाल्लाह वड्डी है उवें अच्छा माशाल्लाह जी चेक इंज कर दे थोड़ी जी कर दे मगरों इधर नोक ना पदरी जगह तक खड़ोवे बस करना ना ला बस सही खड़ोवे माशाल्लाह जी चेक कर लेना ब्रांड जिहड़ा दोस्तां नूं हर चीज़ वाजिया क्लीयर वीडियो दे विच नज़र आ रही है। बाकी भाई सखावत नाल इत्थे आ भाई सखावत अस्सलाम वालेकुम भाई सखावत अली भाई सखावत की हाल चाल माशाल्लाह जी भाई सखावत मुबारक होवे ए जिहड़े ब्रांड ने जिहड़े हीरे ने ना
ਇਹ ਤੁਸੀਂ ਲੈ ਕੇ ਆਉਂਦੇ ਹੋ ਕਿ ਜਿਹੜੇ ਮਾਸ਼ਾਅੱਲਾ ਬਾਕੀਆਂ ਕੋਲ ਘੱਟ ਹੀ ਆਂ ਆਏ ਤੇ ਹੈ ਅੱਲਾ ਵੀ ਉਹਨੂੰ ਦਿੰਦਾ ਜੀ ਜਿਹੜਾ ਸ਼ੌਕ ਰੱਖਦਾ ਹੋਵੇ ਚੰਗੀ ਚੀਜ਼ ਦਾ ਇੰਜੀ ਵੇਖ ਲਓ ਜੀ ਭਾਈ ਸਖਾਵਤ ਜਿਹੜਾ ਖੜਾ ਹੁਣ ਵੀ ਗਾਂ ਕਿੱਥੇ ਭਾਈ ਸਖਾਵਤ ਕਿੱਥੇ ਅੱਛਾ ਭਾਈ ਸਖਾਵਤ ਸਭ ਤੋਂ ਪਹਿਲੇ ਇਹ ਦੱਸਣਾ ਹੈ ਕਿ ਗਾਂ ਸੂਆ ਸੂਈ ਹੈ ਦੂਸਰਾ ਔਰ ਸੂਈ ਨੂੰ ਕਿੰਨਾ ਟਾਈਮ ਹੋਇਆ ਇਹ ਸੂਈ ਹੈ ਜੀ ਤਕਰੀਬਨ ਕੋਈ 2 ਤੋਂ 2.5 ਘੰਟੇ ਹੋ ਗਏ ਨੇ ਠੀਕ ਹੈ ਅਤੇ ਅੱਲਾ ਪਾਕ ਤਾਂ ਦਰੁਸਤੀ ਦੇ ਦਿੱਤਾ ਅੱਛਾ ਗਾਣ ਹੈ ਅਲਹਮਦੁਲਿਲਾ ਸ਼ੁਕਰ ਹੈ ਹਜ਼ਾਰ ਦਾ ਰੱਬ ਨੇ ਖੈਰੀ ਸਲਾਮ ਜਿਹੜਾ ਵੀ ਚੀਜ਼ ਇਹਦੀ ਸੁਣਨਾ ਹੈ ਜੀ ਤਾਂ ਅੱਲਾ ਦੇ ਦੇਣ ਪਿਛਲੀ ਸੂਏ ਦੀ ਇਹਦੀ ਬੱਚੀ ਹੈ ਪਹਿਲਾਂ ਦੀ ਅੱਛਾ ਐਤਕੀ ਜਿਹੜਾ ਉਹ ਅੱਛਾ ਜੀ ਐਤਕੀ ਜਿਹੜਾ ਉਹ ਅੱਛਾ ਮਾਸ਼ਾ ਅੱਲਾ ਅੱਗੇ ਜਿਹੜੇ ਵੀ ਮਾਮਲਾਤ ਨੇ ਬੰਦਾ ਤਾਰੀਫ ਉਸ ਗੱਲ ਦੀ ਕਰਦਾ ਜਿਹੜੀ ਕਿਸੇ ਨਜ਼ਰ ਨਾ ਆਉਂਦੀ ਹੋਵੇ ਹਾਂ ਅਤੇ ਮੇਰੇ ਹਿਸਾਬ 'ਚ ਮੈਂ ਮਾੜਾ ਜਿਹਾ ਜ਼ਰੂਰ ਹਾਂ ਅਤੇ ਇਨਸ਼ਾਅੱਲਾ ਰਿਕਾਰਡ ਹੀ ਹੈ ਮੇਰੇ ਤਹਿਸੀਲ ਆਰਫ ਵਾਲੇ ਦਾ ਬਿਲਕੁਲ ਅੱਛਾ ਭਾਈ ਸਾਹਿਬ ਤੇ ਇਹ ਗਾਂ ਆਪਾਂ ਅੱਗੋਂ ਲਿਆਂਦੀ ਜੀ ਬਿਲਕੁਲ ਠੀਕ ਹੈ ਅੱਗੋਂ ਇਵੇਂ ਲਿਆਂਦੀ ਭਾਈ ਬਿਸ਼ਾਰਤ ਕਿ ਤਲਕ ਵੀ ਰਿਸ਼ਤੇਦਾਰੀ ਨਹੀਂ ਸੀ ਜ਼ਾਹਰ ਹੈ ਇਸ ਵੱਧ ਉਹ ਕਿਉਂ ਵੱਧੇ ਕਿ ਇਸ ਗੱਲ ਦਾ ਕਿਉਂਕਿ ਇੰਨੀ ਇੱਕ ਦਫਾ ਮੇਰੇ ਆਪ ਵਾਲਾ ਸਾਹਿਬ ਨੇ ਵੀ ਚੋਈ ਹੈ ਤੇ ਸੱਜਰਾਂ ਦੀ ਚਵਾਈ ਜਾਂਦੀ ਮੈਂ ਵੀ ਕਰਦਾ ਰਿਹਾ ਮੈਂ ਵੀ ਕਰ ਰਿਹਾ ਦੂਸਰੀ ਗੱਲ ਇਹ ਕਿ ਤਲਕ ਵਾਲ ਜ਼ਾਹਰ ਹੈ ਲੱਗਦਾ ਤਲਕ ਵਾਲੇ ਤੂੰ ਇਸ ਤਰ੍ਹਾਂ ਲਈਏ ਕਿ ਲਈ ਨੂੰ ਤਕਰੀਬਨ ਮੈਂ ਨਾ ਕੋਈ ਮਹੀਨੇ ਦੇ ਨੇੜੇ ਹੋ ਗਿਆ ਉਹਨਾਂ ਨੂੰ 1.5 ਤੋਂ 2 ਮਹੀਨੇ 1.5 ਤੋਂ 2 ਮਹੀਨੇ ਕੱਚੀ ਲੈ ਆਉਂਦੀ ਸੀ ਅਤੇ ਇੰਨੀ ਰਕਮ ਵਾਲੀ ਕੋਈ ਬੰਦਾ ਕੱਚੀ ਨਹੀਂ ਲੈਂਦਾ ਬਗੈਰ ਤਲਕ ਤੋਂ ਕਿਉਂਕਿ ਅੱਜ ਮੇਰੇ ਨਸੀਬ ਨੇ ਜਿਹੜੇ ਮੈਂ ਵੱਟ ਕੇ ਚੁਆ ਕੇ ਪਾਸ ਕਰਾ ਕੇ ਦੇਣੀ ਲੇਕਿਨ ਜਦੋਂ ਮੈਂ ਲਈ ਹੈ ਮੈਂ ਥਣਾਂ ਦੇ ਵਿੱਚੋਂ ਤੁੱਕਾ ਵੀ ਨਹੀਂ ਕੱਢਿਆ ਕੁਛ ਮੈਨੂੰ ਜ਼ਿੰਮੇਦਾਰੀ ਮਿਲੀ ਸੀ ਕੁਛ ਮੈਂ ਚੁਈ ਵੀ ਸੀ ਅੱਛਾ ਅਤੇ ਅਲਹਮਦੁਲਿਲਾ ਆਇਆ ਤੁਹਾਡੇ ਸਾਹਮਣੇ ਜੇ ਮਾਸ਼ਾਅੱਲਾ ਤੇ ਅੱਲਾ ਪਾਕ ਇਹਨੂੰ ਤੰਦਰੁਸਤੀ ਦੇਵੇ ਅੱਲਾ ਪਾਕ ਇਹਨੂੰ ਸਿਹਤ ਦੇਵੇ ਜਿਹੜਾ ਭਰਾ ਵੇਖੇ ਮਾਸ਼ਾਅੱਲਾ ਬੋਲੇ ਮਾਸ਼ਾਅੱਲਾ ਦਾ ਕਮੈਂਟ ਬਿਲਕੁਲ ਲੈਣੀ ਦੇਣੀ ਚੀਜ਼ ਹੁੰਦੀ ਉਹ ਕਿਸਮਤ ਦੀ ਹੁੰਦੀ ਆਪਣੇ ਹਿਸਾਬ ਨਾਲ ਲੈਣੀ ਹੁੰਦੀ ਆਪਣੀ ਫਸਲੀ ਵੇਖ ਕੇ ਲੈਣੀ ਹੁੰਦੀ ਲੇਕਿਨ ਚੰਗੀ ਚੀਜ਼ ਤੇ ਮਾਸ਼ਾਅੱਲਾ ਕਹਿਣੀ ਚਾਹੀਦੀ ਕੀੜੇ ਨਹੀਂ ਕੱਢਣੇ ਚਾਹੀਦੇ ਕਈਆਂ ਬੰਦਿਆਂ ਦੀ ਐਵੇਂ ਬਿਲਾਵਜ ਆਦਤ ਹੁੰਦੀ ਉਹਦੇ ਤੋਂ ਗਰੇਜ਼ ਕਰਨਾ ਚਾਹੀਦਾ ਕਿਉਂਕਿ ਕਿਸੇ ਕੋਲ ਕੋਈ ਛੋਟਾ ਜਾਨਵਰ ਵੀ ਖੜਾ ਨਾ ਭਾਵੇਂ ਜਿਹੋ ਜਿਹਾ ਵੀ ਹੈ ਉਹਦੇ ਬੂਹੇ ਤੇ ਉਹਦੇ ਲਈ ਉਹ ਸੋਨਾ ਹੁੰਦਾ ਤੇ ਮਾਸ਼ਾਅੱਲਾ ਕਹਿਣੀ ਚਾਹੀਦੀ ਹੈ ਠੀਕ ਹੈ ਬੁਰੀ ਚੀਜ਼ ਹੁੰਦੀ ਕਿ ਐਵੇਂ ਜਿਹੜਾ ਨਾ ਗੱਲਾਂ ਕਰਨੀਆਂ ਵੀ ਹੈ ਅਲਹਮਦੁਲਿਲਾ ਇਸ ਗਾਂ ਨੂੰ ਵੀਡੀਓ ਤੇ ਲੋਕ ਕਹਿ ਛੱਡਣ ਕੇ 60 ਲੀਟਰ ਮਜ਼ਾਕ ਸਮਝਦੇ ਨੇ ਹਾਂ ਜਾਂ ਲੋਕ ਸਮਝਣਗੇ ਤੇ ਅਲਹਮਦੁਲਿਲਾ ਜਦੋਂ ਗਾਂ ਨੂੰ ਆ ਕੇ ਦੇਖਣਗੇ 60 ਲੀਟਰ ਇਹਦੇ ਵਾਸਤੇ ਕੁਛ ਨਹੀਂ ਕੁਛ ਨਹੀਂ ਮੈਂ ਪਹਿਲੇ ਸੂਏ ਮਾਸ਼ਾਅੱਲਾ ਮੈਂ 2-4 ਲੀਟਰ ਘੱਟ ਦੱਸਾਂਗਾ 44 ਲੀਟਰ ਦਾ ਰਿਕਾਰਡ ਹੈ ਲੇਕਿਨ ਮੈਂ ਮੰਨਦੀ ਐਵਰੇਜ ਆਵਾਂਗਾ ਮੰਨਦੀ ਐਵਰੇਜ ਕੱਲਾ ਮੇਰੇ ਅੱਗੇ ਨਹੀਂ 5-7-10 ਪਿੰਡਾਂ 'ਚ ਗਾਂ ਮਸ਼ਹੂਰ ਹੈ ਮਸ਼ਹੂਰ ਹੈ ਬਿਲਕੁਲ ਹਾਂਜੀ ਇਸ ਗੱਲ 'ਚ ਬੜੇ ਬੜੇ ਜਿਹੜੇ ਫਾਰਮਰ ਨੇ ਉਹ ਕੱਚੀ ਤੁੱਕਰ ਲੈ ਕੇ ਤੁਹਾਡੇ ਨਾਲ ਵੀ ਪਿੰਡੀ ਦੇ ਬੰਦੇ ਆਏ ਸੀ ਉਹ ਵੀ ਬਿਲਕੁਲ ਰੇਟ ਲਾ ਗਏ ਨੇ ਤੁਹਾਡੇ ਸਾਹਮਣੇ ਬਿਲਕੁਲ ਰੇਟ ਲੱਗਿਆ ਤੇ ਉਦੋਂ ਮੇਰੇ ਖਿਆਲ ਅਸਲੋ ਹੀ ਕੱਚੀ ਸੀ ਕੱਚੀ ਸੀ ਅੱਜ ਮਾਸ਼ਾਅੱਲਾ ਅੱਲਾ ਤੰਦਰੁਸਤੀ ਦੇਵੇ ਭਰੀ ਖੜੀ ਹੈ ਭਰੀ ਖੜੀ ਖਾਸ ਕਰਕੇ ਲੈ ਜਾਣੀ ਜਿਹੜੇ ਭਰਾਣੇ ਲਈ ਜਾਣੀ ਬਿਲਕੁਲ ਨਾਜ਼ਰੀਨ ਐਵੇਂ ਵੀ ਨਹੀਂ ਖੜੀ ਹੈ ਤੇ ਬੜੇ ਮੁੱਲ ਜਿਹੜੇ ਨੇ ਇੱਥੇ ਜਿਹੜਾ ਉੱਤੇ ਪਾਈ ਆਏ ਨੇ ਅੱਲਾ ਵੇਰ ਕੇ ਲਈ ਹੈ ਵੇਰ ਕੇ ਲਈ ਇਹਦੇ ਮੁੱਲ ਬੜੇ ਲੱਗ ਵੀ ਚੁੱਕੇ ਨੇ ਤੇ ਲੱਗਦੇ ਵੀ ਪਏ ਨੇ ਕਿਉਂਕਿ ਚੰਗੀ ਚੀਜ਼ ਦਾ ਹਰ ਬੰਦਾ ਹੀ ਗਾਹਕ ਹੁੰਦਾ ਇਹਦੇ 'ਚ ਕੋਈ ਸ਼ੱਕ ਨਹੀਂ ਅੱਛਾ ਤੁਹਾਡੇ ਨਾਲ ਆਏ ਸੀ ਹਾਂ ਪਹਿਲੇ ਤੋਂ ਮੇਰੇ ਇਲਾਕੇ ਦੇ ਵੀ ਨੇ ਜਿਹੜੇ ਅਲਹਮਦੁਲਿਲਾ ਬੰਦੇ ਜਾਨਵਰ ਨੂੰ ਸਮਝਣ ਵਾਲੇ ਉਹ ਵੀ ਮੁੱਲ ਵੀ ਲਾਉਂਦੇ ਨੇ ਤੇ ਖੁਆਇਸ਼ਮੰਦ ਵੀ ਆਏ ਨੇ ਲੈਣ ਦੀ ਠੀਕ ਅੱਛਾ ਪਹਿਲੇ ਸੂਏ 40 ਤੋਂ 44 ਲੀਟਰ ਦਿੰਦੀ ਰਹੀ ਬਿਲਕੁਲ ਐਤਕੀ ਮੈਂ ਅੱਗੇ ਵੀ ਕਹਿ ਜਾਊਂਗਾ ਕਿ ਮੇਰੀ ਨਜ਼ਰ ਨਾਲ ਜਿਹੜਾ ਨਾ ਉਹਨਾਂ ਦੇ ਉੱਤੇ ਜਾਨਵਰ ਜਿਹੜਾ ਨਾ ਹੋਰ ਜ਼ਿਆਦਾ ਲੋਕਾਂ ਦੀ ਅੱਛੀ ਲੱਗਦੀ ਜ਼ਿਆਦਾ ਵੱਡੀ ਹੈ ਠੀਕ ਹੈ ਅੱਛਾ ਆਪਾਂ ਇਸ ਹਿਸਾਬ 'ਤੇ ਸਾਰੀਆਂ ਗੱਲਾਂ ਹੋ ਗਈਆਂ ਬਾਕੀ ਹੁਣ ਤਾਂ ਸੂਈ ਹੈ ਹਰ ਚੀਜ਼ ਸੁਣਨਾ ਸਾਹਮਣੇ ਆ ਜਾਣਾ ਇਹਦੇ ਹੁਣ ਜਿਹੜੇ ਨੇ ਪੈਸੇ ਭਾਈ ਬਿਸ਼ਾਰਤ ਜੇ ਤਾਂ ਗਾਂ ਨੂੰ ਦੇਖਿਆ ਜਾਵੇ ਤਾਂ ਮੁੱਲ ਇਹਦਾ 12-15 ਲੱਖ ਵੀ ਕੀਤੀ ਜਾਂਦੇ ਆ ਔਰ ਕਰਦੇ ਆ ਬਿਲਕੁਲ ਔਰ ਪਿਛਲੇ ਸਾਂਝਾਂ ਨੇ ਜਿਸ ਦਿਨ ਮੈਂ ਪਹਿਲੇ ਦਿਨ ਉਹਨਾਂ ਦੇ ਘਰੇ ਵੜਿਆ ਮੇਰੇ ਅੱਗੇ 18 ਲੱਖ ਮੁੱਲ ਦਿੱਤਾ ਅੱਛਾ ਹਾਂਜੀ ਅਕੀ ਰੱਬੀ ਬਿਲਕੁਲ ਜੀ ਇਹਦੀ ਜਿਹੜੀ ਵੱਛੀ ਹੈ ਉਹਦਾ ਮੈਂ ਅੱਜ ਵੀ ਉਹਨਾਂ ਨੇ ਵੀਡੀਓ ਦੇਖਣੀ ਮੈਂ 2 ਲੱਖ ਦਾ ਅੱਜ ਵੀ ਗਾਹਕ ਹਾਂ ਅਜੇ ਖੀਰੀ ਮੂੰਹ 'ਚੋਂ ਹਾਂ ਅਤੇ ਮੈਂ 2 ਲੱਖ ਦਾ ਅੱਜ ਵੀ ਗਾਹਕ ਇਹਦੀ ਵੱਛੀ ਪਹਿਲੇ ਸੂਏ ਵਾਲੀ ਦਾ ਪਹਿਲੇ ਸੂਏ ਵਾਲੀ ਦਾ ਠੀਕ ਹਜੇ ਤੀਕਰ ਨਵੇਂ ਦੁੱਧ ਨਹੀਂ ਹੋਈ ਪਵੇ ਤਾਂ ਕੋਈ ਰੋਲਾ ਨਹੀਂ ਅੱਛਾ ਮਤਲਬ 2-2.5 ਲੱਖ ਦੀ ਜਿਹੜੀ ਪਹਿਲੇ ਸੂਏ ਵੱਛੀ ਦੇ ਦਿੰਦੇ 10 ਬੰਦਿਆਂ ਦੀ ਡਿਮਾਂਡ ਸੀ ਕਿ ਮੈਨੂੰ 1 ਲੱਖ ਰੁਪਈਏ ਤੋਂ ਲੈ ਕੇ 1.5 ਲੱਖ ਤੀਕਰ ਅੱਛਾ ਮੈਂ ਅਗਰ ਗੱਬਨ ਦੀ ਵੀਡੀਓ ਲਾਉਣਾ ਮੈਂ ਐਲਾਨ ਕਰਨਾ ਸੀ ਕਿ 1.5 ਲੱਖ ਦੀ ਵੱਛੀ ਮੈਂ ਰੱਖਾਂਗਾ ਮੈਂ ਰੱਖਾਂ ਅੱਲਾ ਦੀ ਜ਼ਾਤ ਨੇ ਵੱਛਾ ਦੇ ਤਾ ਅਲਹਮਦੁਲਿਲਾ ਮੈਂ ਰਾਜ਼ੀ ਹਾਂ ਠੀਕ ਹੈ ਮਾਸ਼ਾਅੱਲਾ ਸੋਹਣੀਆਂ ਗੱਲਾਂ ਹੋ ਗਈਆਂ ਅੱਛਾ ਹੁਣ ਇਸ ਗਾਂ ਦਾ ਜਿਹੜਾ ਕੀ ਮੁੱਲ ਹੈ ਮੁੱਲ ਭਾਈ ਬਿਸ਼ਾਰ ਤੋਂ ਆਪਾਂ 10 ਲੱਖ ਦੀ ਗਾਂ ਦੇਵਾਂਗੇ ਲੱਗਿਆਂ ਦੇ ਲਗਭਗ ਹੀ ਮੁੱਲ ਹੈ ਬਿਲਕੁਲ ਪਤਾ ਲੱਗੇ ਹਾਂ ਇਹ ਵੀ ਗੱਲ ਹੈ ਕਿ ਤੁਹਾਡੇ ਚੈਨਲ ਤੇ ਚੜ੍ਹਦੀ ਪਈ ਤੇ 10 ਲੱਖ ਹੈ ਵਰਨਾ ਮੇਰੇ ਕੋਲ ਸਾਂਝੇ ਨੇ 18 ਮੰਗਿਆ ਮੈਂ ਆਧਾਰੇ ਸੁਧਾਰੇ ਵਾਲਿਆਂ ਦਾ 15 ਲੱਖ ਵੀ ਕਰਦਾ ਰਿਹਾ ਤੇ ਜਿਹੜੇ ਲੈਣ ਵਾਲੇ ਦੇਖਦੇ ਸੀ ਮੇਰਾ ਪੱਕਾ ਮੁੱਲ ਜਿਹੜਾ ਸੀ ਰੂਟੀਨ ਵਾਲਾ 12 ਲੱਖ ਸੀ ਬਿਲਕੁਲ ਜੀ ਇੱਥੇ 12 ਬਿਲਕੁਲ ਬਾਕੀ ਗੱਬਣ ਗਾਂ ਤੇ ਸੂਈ ਗਾਂ ਲੋਕ ਆਉਂਦੇ ਨੇ
ਵੀ ਇਹ ਜਿਹੜਾ ਗੱਭਣ ਡੰਗਰ ਹੈ ਇਹ 10,000 20,000 ਵੱਧ ਵੇਚਦਾ ਹੈ। ਮੈਂ ਅਲਹਮਦੁਲਿਲਾ ਇਹ ਗੱਲ ਕਰਾਂਗਾ ਕਿ ਸਵਾ ਕੇ ਡੰਗਰ ਦਾ ਜਿੰਨੇ 8-10 ਲੱਖ 12 ਲੱਖ ਭਰਨਾ ਹੈ ਉਹ ਜ਼ਾਹਰ ਗੱਲ ਹੈ ਵੀ ਉਹਨੇ ਗੱਭਣ ਦੀ ਪਰੇਸ਼ਾਨੀ ਨਹੀਂ ਸੰਭਾਲੀ ਜਾਂਦੀ, ਨਹੀਂ ਸੰਭਾਲੀ ਜਾਂਦੀ। ਅੱਜ ਸੂਫੀ ਹੈ ਅੱਲਾਹ ਪਾਕ ਤੰਦਰੁਸਤੀ ਦੇਵੇ, ਬਹੁਤ ਨਹੀਂ ਤੇ 50-55 ਲੀਟਰ ਹੈ ਜਿਹੜਾ ਨਾ 3 ਟਾਈਮ ਦੀ ਚਵਾਈ ਵਿੱਚ 60 ਲੀਟਰ ਤੱਕ ਜਾ ਸਕਦੀ, 45-50 ਜਿਹੜਾ 2 ਟਾਈਮ ਦੀ ਚਵਾਈ ਚ ਗਾਂ ਦੁੱਧ ਕਰੇਗੀ, ਇਨਸ਼ਾਅੱਲਾ ਕਰੇਗੀ, ਬਿਲਕੁਲ ਕਰੇਗੀ। ਔਰ ਗਾਂ ਦੇ ਮੂੰਹ ਤੇ ਪੈਂਦਾ ਐਕਸਪੀਡੀਸ਼ਨ ਤੇ ਨਾ ਵੇਖੋ ਗਾਂ ਸੂਈ ਹੈ ਤੇ ਜਦੋਂ ਵੀ ਇੰਨਾ ਭਾਂਡਾ ਲਿਆ ਤੇ ਡੰਗਰ ਹੈ ਅੱਜ ਦਾ ਨਹੀਂ ਵਿਚਾਰੀ 5-4 ਦਿਨਾਂ ਨਹੀਂ ਤੰਗੇ ਔਰ 3-4 ਦਿਨਾਂ ਨਹੀਂ ਮੈਂ ਚਵਾਈ ਕਰ ਰਿਹਾ। ਮੇਰਾ ਲਗਵਾ ਕੱਲ ਮੈਂ ਪਰਸੋਂ ਬਿਲਕੁਲ ਗਾਂ ਸਾਫ ਕਰਤੀ ਸੀ, ਠੀਕ ਹੈ। ਅੱਜ ਸਵੇਰ ਮੈਂ ਗਾਂ ਦੇ ਥੱਲੇ ਧਾਰਾਂ ਕੱਢੀਆਂ ਨੇ ਤੇ ਗਾਂ ਨੇ ਪਸਮੀ ਮੈਂ ਨਹੀਂ ਦਿੱਤੀ ਦਵਾ ਦਾ 2-2.5 ਸਿਰ ਕੱਢਿਆ। ਅੱਛਾ, ਮੈਂ ਚਲਾ ਗਿਆ ਪਿੱਛੋਂ ਬੱਚੇ ਨੇ ਕਾਲ ਕੀਤੀ ਗਾਂ ਸੁਣ ਤੇ ਵੀ ਮੇਰੇ ਕਾਗਜ਼ਾਂ ਵਿੱਚ ਇਹ 2-4 ਦਿਨ ਲੈਂਦੀ ਸੀ ਠੀਕ ਹੈ। ਅੱਛਾ, ਇਹਨਾਂ ਭਾਂਡਾ ਲੈ ਕੇ ਗਾਂ ਥੋੜਾ ਜਿਹਾ ਨਾ ਮੇਲੇ ਜਿਹੇ ਉਜੜੇ ਨੇ ਤੇ ਬਾਕੀ ਅੱਲਾ ਖੈਰ ਕਰੇਗਾ ਹੋ ਜਾਏਗੀ ਸੈੱਟ, ਠੀਕ ਹੈ ਜੀ, ਮਾਸ਼ਾਅੱਲਾ। ਅੱਛਾ, ਇਹਦੇ 'ਚ ਹੁਣ ਕੋਈ ਪਿਆਰ ਮੁਹੱਬਤ ਹੈ ਨਾ ਕੋਈ ਦੋਸਤਾਂ ਲਈ? ਨਹੀਂ ਜੀ, ਉਹ ਤਾਂ ਭਰਾ ਮਕਾ ਲਵੇ ਉਹਦੇ 'ਚ ਵੀ ਕਰਾ ਲੈਂਦਾ ਜੀ, ਕਰਾ ਲੈਂਦਾ ਕਰਦੇ ਪਏ ਉਹ ਤਾਂ ਠੀਕ। ਅੱਛਾ, ਮੋਬਾਈਲ ਨੰਬਰ ਜਿਹੜਾ ਨਾ ਉਹ 0345-75-54-08 ਇਹਦੇ ਵਟਸਐਪ ਹੈ ਤੇ ਇਹ ਹੀ ਕਾਲ ਨੰਬਰ ਹੈ, ਠੀਕ ਹੈ। ਮੈਂ ਇੱਕ ਵਾਰੀ ਹੋਰ ਥੋੜ੍ਹਾ ਜਿਹਾ ਦਰਸ਼ਨ ਕਰਾ ਦਿਆਂ ਨਾਜ਼ਰੀਨ, ਲੋਕੇਸ਼ਨ ਦੱਸ ਦਿੰਦੇ ਹਾਂ ਆਰਫ ਵਾਲਾ ਲੋਕੇਸ਼ਨ ਸਾਡੀ ਉੱਤੇ, ਹਾਂ ਰਿਕੁਐਸਟ ਹੈ ਬਿਲਕੁਲ, ਤੇਰਾ ਬੜਾ ਕੱਦ ਹੈ ਮਾਸ਼ਾਅੱਲਾ, ਠੀਕ ਹੈ ਨਾਜ਼ਰੀਨ। ਮਾਸ਼ਾਅੱਲਾ ਹੀਰਾ ਲਿਆ ਵੇਖ, ਸਾਡੇ ਦੋਸਤ ਕਿਸੇ ਨੂੰ ਪਸੰਦ ਆਵੇ ਉਹ ਉੱਤੇ ਆਵੇ ਜੀ, ਤਸੱਲੀ ਕਰੇ। ਅਸਲ ਮੈਂ ਕੁਛ ਨਾ ਲੈਣੇ ਦੇ ਨਸੀਬ ਨੇ ਕੋ ਭਰਾ ਜਿਹੜਾ ਖੁਆਇਸ਼ਮੰਦ ਹੈ ਨਾ ਉੱਤੇ ਆ ਕੇ ਸੌਦਾ ਕਰੇ, ਮੈਂ ਬੜਾ ਰਾਜ਼ੀ, ਬੜਾ ਰਾਜ਼ੀ, ਬਲਕਿ 10,000-20,000 ਘੱਟ ਦਿਆਂਗਾ। ਅੱਛਾ, ਜਿਹੜਾ ਉੱਤੇ ਆਏ 10-20,000 ਘੱਟ, ਮਜ਼ਾ ਹੈ ਉੱਤੇ, ਬਿਲਕੁਲ ਠੀਕ ਹੈ, ਇਹ ਮੇਰਾ ਐਲਾਨ ਹੈ, ਐਲਾਨ ਹੈ। ਮਾਸ਼ਾਅੱਲਾ ਗੁੱਡ ਹੋ ਗਿਆ ਜੀ, ਅੱਲਾ ਹਾਫਿਜ਼ ਪਾਕਿਸਤਾਨ ਜ਼ਿੰਦਾਬਾਦ। ਮਾਸ਼ਾਅੱਲਾ, ਗਾਲੀ ਸ਼ਾਲੀ ਵੇਖ ਲਓ, ਫਰੈਸ਼ ਜਾਨਵਰ ਖੜਾ ਹੋਇਆ ਪੂਰੇ ਜਿਹੜਾ ਨਾ ਆਪਣੇ ਜੋਬਨ ਦੇ ਵਿੱਚ, ਵੰਡਾ ਪਿਆ ਪੱਠੇ ਹੀ ਪਏ ਨੇ, ਬਿਲਕੁਲ ਬਿਲਕੁਲ ਇਸ ਤਰ੍ਹਾਂ।